आवाज परमेश्वर दा शुक्रिया अदा करते हैं जिस परमेश्वर ने फिर सानू अपनी सेवा का मौका दिता है। असी पढ़ते हैं पवित्र बाइबल चो सफनिया दी किताब है उदा पहला बाप है और किनियत सफनिया और किनियत आओ सी पढ़ते हैं उसकी यहोवा दे कहर दे दिन विच ना उन्हां दा सोना ना उन्हां दी चांदी उन्हां नूं छुड़ावेगी पर उहदी अणख दी अग नाल सारी धरती भस्म हो जावेगी क्यों जो ओ पूरा अंत हां धरती दे सब वासियां दा अचानक अंत कर देवे। असीं परमेश्वर दे पुत्र बचन च पढ़िया सफनिया और 1:18 च और दस्या कि उस दिन पढ़ते हैं उस दिन यहोवा दे कहर दे दिन विच यहोवा दे कहर दे दिन उस दिन यहोवा दे कहर दे दिन ना उन्हां दा सोना देखो भैनों भराओ जो उस पवित्र बाइबल च लिखिया जो बाणी दे अंदर ये दर्ज है ये किसी इंसान की गल नहीं है ये साडे परमेश्वर की गल है ये आने वाली गल्लां ये पहला ही लिखिया गई कि यहोवा दे कहर दे दिन यहोवा दे कहर दे दिन ना उन्हां दा सोना सुनो ना उन्हां दा सोना ना उन्हां दी चांदी देखो बाइबल लिखिया कि जदों यहोवा दा कहर आउंदा जदों महामारियां ऐसियां पैंदियां जदों परमेश्वर दा कोई कहर दा दिन आउंदा ते उहनूं कोई फिर झल नहीं सकदा उस दे कहर दे दिन अगे कोई धरती ते राजा महाराजा कोई गरीब कोई अमीर खलो नहीं सकता कोई दी ताकत नहीं है कि ओदे कहर दे अगे कोई खलो जाए। जद परमेश्वर दा क्रोध आउंदा है फिर ओदे क्रोध अगे कोई नहीं खलो सकता। मैं तो इत्थों तक कहना कि कई बार बंदियां दा क्रोध आ जांदा बंदियां दे उत्ते उन्हां नाल जिठणा बहुत औखा हुंदा है ते भैणों भराओ जदों कितें परमेश्वर दा क्रोध आउंदा है फिलहाल तां साडा महान परमेश्वर क्रोधित हुंदा ही नहीं उह तां हमेशा दया दा भरिया परमेश्वर है उह कदी क्रोध विच नहीं आउंदा। अगर उहदा क्रोध आ जाए ते फिर कोई शक्ति कोई पावर ओदे क्रोध अगे खलो नहीं सकती ओदा क्रोध दा इलाज कोई नहीं कर सकता। ओदा जद क्रोध आउंदा है देखो मैं बार बार इस गल नूं कहिंदा है कि ओदे क्रोध दे अगे किसी राजे दी महाराजे दी ताकत नहीं खलो जाए। फिरौन दे अंदर कोई ताकत नहीं सी कि वह जदों क्रोध आया जदों वो बवा आईया फिर कोई भी उहदे को ऐसी दवाई नहीं सी जिदी वो स्प्रे करके ते वो जो डड्डू वगैरह जुआ वगैरह मक्खां वगैरह जो कुछ भी तीन दिन ते तीन रातां मिश्र दे विच ये फिर मिश्र दी मैं गल कर रहे हैं उहदे कहर दी गल आपां कर रहे हैं ये फिरौन च कोई ताकत नहीं सी कि उह नेरे नूं भजा दिंदा। फिरौन क्योंकि परमेश्वर दा क्रोध सी परमेश्वर दे क्रोध अगे कोई पावर कोई शक्ति कोई ताड़ा जा मेरा सोना
चांदी बैंक बैलेंस कोई ताड़े संद जां कोई साढ़े को छोटा मोटा संद बिल्कुल उस टाइम ते कम नहीं कर सकता। भाव जद परमेश्वर दा क्रोध आंदा है, दस्या कि वो जदों क्रोध आया सी ना मिश्र दे विच फिरौन दे समय च ते फिरौन दे कोल ऐसी गल नहीं कि कोई उहदे कोल दवाइयां नहीं सी, ऐसी गल कोई नहीं सी कि उहदे कोल कोई ऐसी पावर नहीं सी कि वो डड्डुआं दा खात्मा कर दी, डड्डुआं दे ते स्प्रे हुंदी, हो सकदा उहने कोई जतन मारिया भी होवे इहदे बारे नहीं मैनूं पता, पर ये जो आफत आई फिरौन दे समय मिश्र दे विच फिर कोई ताकत उस बाबा दे अगे खलो नहीं सकी, कोई भी छटकाव हो सकता किते होण इहदे बारे नहीं मैनूं पता, क्योंकि मैं एक गल जिहड़ी बोलदा हां तोल मिल के बोल रहे हैं क्योंकि बहुत लोगों ने सुनना है, मैं गल कर रहा हां कि मैं ये शब्द बोलिया हो सकता है, मैनू पता नहीं आ गल हो रही हो सकता है कि उन्हें कुछ अपना यंत्र चलाई होन, उन्हें कोई अपने मंत्र चलाई होन, पर मैनू ये बारे नहीं पता कि उत्थे छिड़काव होया जा नहीं, पर मेरा मैं एक ज्यादा जा लाना भी राजा होन करके जदों ओदी कोठड़ियां च ओदे महल विच ओदी रसोई दे अंदर जां जिस तरह भी उहदा कोई होएगा उस टाइम दा उहदा बंगले शंगले और ओदी सारे मिश्र देश विच सारे घरां विच घर घर च होया, नहीं कि जरा फिरौन दे घर विच डड्डुआं ने कड़क चाड़े, बाबा जदों आउंदी है ਕਿੱਥੋਂ ਸ਼ੁਰੂ ਹੋਈ ਤੇ ਕਿੱਥੇ ਉਹਨੂੰ ਤੁਰੀ ਫਿਰਦੀ ਹੈ। ਬਾਬਾ ਫਲੂ ਬਿਮਾਰੀਆਂ ਇਹ ਸਭ ਤੇ ਆਣ ਕੇ ਰਾਜ ਕਰਦੀਆਂ, ਪਰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਪ੍ਰਭੂ ਦੇ ਅੱਗੇ ਬੇਨਤੀ ਕਰੋ ਕਿ ਪਰਮੇਸ਼ਵਰ ਦੇ ਅੱਗੇ ਇਹ ਬਾਬਾ ਆਈ ਹੈ ਤੇਰੇ ਵੱਲੋਂ ਹੈ, ਸਾਨੂੰ ਪਤਾ ਹੈ ਵਚਨ ਪੂਰਾ ਹੋਣਾ, ਜ਼ਮੀਨ ਅਸਮਾਨ ਟਲ ਸਕਦਾ ਹੈ ਪਰ ਮੇਰੇ ਮੂੰਹ ਦੀਆਂ ਗੱਲਾਂ ਕਦੇ ਨਹੀਂ ਟਲਣਗੀਆਂ। ਆਮੇ ਭੈਣੋ ਭਰਾਓ ਇਸ ਗੱਲ ਨੂੰ ਯਾਦ ਰੱਖ ਲਓ, ਫਿਰੌਨ ਦੇ ਕੋਲ ਕੋਈ ਵੀ ਤਾਕਤ ਨਹੀਂ, ਬੰਦੇ ਦੇ ਕੋਲ ਭਾਵੇਂ ਤਾਕਤਾਂ ਜਿੰਨੀਆਂ ਮਰਜ਼ੀ ਹੋਣ ਪਰ ਚੱਲਦੀਆਂ ਨਹੀਂ। ਜਦ ਪਰਮੇਸ਼ੁਰ ਦਾ ਕ੍ਰੋਧ ਆਉਂਦਾ ਹੈ ਇਸਰਾਇਲ ਦੇ ਉੱਤੇ ਕੋਈ ਕ੍ਰੋਧ ਨਹੀਂ, ਕਿਉਂਕਿ ਪਰਮੇਸ਼ੁਰ ਨੇ ਮੂਸਾ ਨਾਲ ਗੱਲ ਕੀਤੀ ਸੀ ਕਿ ਤੂੰ ਐਸਾ ਕਰ ਸਾਰੇ ਇਹ ਜਿੰਨੇ ਪਰਿਵਾਰ ਨੇ ਉਹਨਾਂ ਨੂੰ ਕਹੋ ਤੁਸੀਂ ਆਪਣੇ ਪਰਿਵਾਰਾਂ ਦੇ ਹਿਸਾਬ ਦੇ ਨਾਲ ਇੱਕ ਲੇਲਾ ਜਮ੍ਹਾਂ ਕਰੋ ਅਤੇ ਉਹ ਜਿਹੜਾ ਉਹਦਾ ਲਹੂ ਹੈ ਔਰ ਉਹ ਸੇਰੂ ਅਤੇ ਚਗਾਠ 'ਤੇ ਲਾਓ। ਪਰਮੇਸ਼ੁਰ ਨੇ ਮੂਸਾ ਨੂੰ ਕਿਹਾ ਸੀ ਕਿ ਜਿਸ ਘਰ 'ਚ ਲਹੂ ਦਾ ਨਿਸ਼ਾਨ ਚਿੰਨ ਹੋਊਗਾ ਤੇ ਉਸ ਘਰ ਵਿੱਚ ਦੂਤ ਵਾਰ ਨਹੀਂ ਕਰੂਗਾ। ਆਮੇਨ। ਉਸ ਘਰ ਵਿੱਚ ਮਾਰਨ ਵਾਲਾ ਦੂਤ ਵਾਰ ਨਹੀਂ ਕਰੂਗਾ, ਕਿਉਂ ਕਿ ਲਹੂ ਅੱਜ ਵੀ ਯਸੂ ਦਾ ਲਹੂ ਤੁਹਾਡੇ ਜੀਵਨ ਵਿੱਚ ਕੰਮ ਕਰਨਾ ਚਾਹੀਦਾ। ਆਓ ਉਸ ਲਹੂ ਦੇ ਥੱਲੇ ਆਈਏ ਜਿਹੜਾ ਲਹੂ ਇਸਰਾਇਲ ਨੂੰ ਬਚਾਉਂਦਾ ਹੈ। ਉਹ ਤਾਂ ਲੇਲੇ ਦਾ ਲਹੂ ਸੀ ਪਰ ਦਰਸਾਉਂਦਾ ਸਾਰਾ ਪ੍ਰਭੂ ਯਸੂ ਮਸੀਹ ਨੂੰ ਹੀ ਹੈ, ਇਹ ਸਾਰਾ ਉੱਧਰ ਨੂੰ ਹੀ ਹੈ, ਕਿਸੇ ਲੇਲੇ ਦਾ
ਕਿਸੇ ਜਾਨਵਰ ਦਾ ਲਹੂ ਸਾਨੂੰ ਬਚਾ ਨਹੀਂ ਸਕਦਾ, ਪਰ ਇਹ ਜੋ ਵੀ ਗੱਲਾਂ ਸਨ ਇਹ ਆਉਣ ਵਾਲੇ ਸਮੇਂ ਵਿੱਚ ਇਹ ਸਾਡੇ ਸਭ ਨੂੰ ਇੱਕ ਇਸ਼ਾਰੇ ਨੇ ਕਿ ਯਿਸੂ ਦਾ ਲਹੂ ਸਾਨੂੰ ਬਚਾਉਂਦਾ ਹੈ, ਜਾਨਵਰਾਂ ਦਾ ਲਹੂ। ਔਰ ਉਸ ਟਾਈਮ 'ਤੇ ਜੋ ਪਰਮੇਸ਼ਰ ਨੇ ਮੂਸਾ ਨਾਲ ਗੱਲ ਕੀਤੀ ਸੀ ਉਹ ਪੂਰਾ ਹੋਣਾ ਸੀ, ਪਰ ਇਹ ਯਿਸੂ ਦਾ ਲਹੂ ਵਹਾਉਣ ਵਿੱਚ ਕੁਝ ਸਮਾਂ ਆਉਣ ਵਾਲੇ ਸਮੇਂ 'ਚ ਚੱਲਣਾ ਸੀ। ਸੋ ਭੈਣੋ ਭਰਾਓ, ਇਹ ਸ਼ੁਰੂ ਤੋਂ ਹੀ ਲੀਲਾ ਉਹ ਆਪ ਹੀ ਸੀ, ਉਹਦਾ ਹੀ ਕੰਮ ਹੋ ਰਿਹਾ, ਕੋਈ ਜਾਨਵਰ ਦਾ ਕੰਮ ਨਹੀਂ। ਭਾਵੇਂ ਜਾਨਵਰ ਨੂੰ ਵਰਤਿਆ ਗਿਆ ਪਰ ਦਰਸਾਉਂਦਾ ਪ੍ਰਭੂ ਯਿਸੂ ਮਸੀਹ ਨੂੰ ਹੀ ਹੈ। ਸੋ ਮੈਂ ਤੁਹਾਡੇ ਨਾਲ ਬੇਨਤੀ ਕਰਦਾ, ਜਦ ਪਰਮੇਸ਼ੁਰ ਦਾ ਕ੍ਰੋਧ ਆਉਂਦਾ ਹੈ ਆਓ ਉਹਦੇ ਲਹੂ ਦੇ ਥੱਲੇ ਆਈਏ, ਆਓ ਉਹਦੀ ਕਿਰਪਾ ਵਾਲੇ ਹੱਥ ਦੇ ਥੱਲੇ ਆਈਏ, ਆਓ ਉਹਨੂੰ ਵਾਰਾ ਸ਼ਬਦ ਨਾ ਬੋਲੀਏ, ਆਓ ਉਹਦੇ ਅੱਗੇ ਝੁੱਕ ਜਾਈਏ, ਆਓ ਉਹਦੇ ਅੱਗੇ ਨੀਵੇਂ ਹੋ ਜਾਈਏ, ਆਓ ਆਪਣੇ ਲਈ, ਆਪਣੇ ਬੱਚਿਆਂ ਲਈ, ਆਪਣੇ ਪਰਿਵਾਰਾਂ ਲਈ, ਆਪਣੇ ਰਿਸ਼ਤੇਦਾਰਾਂ ਲਈ, ਆਪਣੇ ਸੇਵਕ ਲੋਕਾਂ ਲਈ, ਸੇਵਕ ਕਲੀਸਿਆ ਦੇ ਲਈ, ਔਰ ਸਾਰੇ ਹੀ ਇੱਕ ਦੂਜੇ ਵਾਸਤੇ ਪ੍ਰਾਰਥਨਾ ਕਰੋ। ਕੱਲ੍ਹ ਮੈਂ ਪ੍ਰਾਰਥਨਾ ਦੇ ਬਾਰੇ ਗੱਲ ਕੀਤੀ ਸੀ, ਅੱਜ ਵੀ ਅਸੀਂ ਇਹੀ ਚੀਜ਼ਾਂ ਰੱਖਣੀਆਂ। ਸਦਾ ਆਨੰਦ ਰਹੋ, ਨਿੱਤ ਪ੍ਰਾਰਥਨਾ ਕਰੋ। ਪ੍ਰਾਰਥਨਾ ਵਿੱਚ ਢਿੱਲੇ ਨਹੀਂ ਹੋਣਾ, ਪ੍ਰਾਰਥਨਾ ਕਰਨ 'ਚ ਕਮਜ਼ੋਰ ਨਹੀਂ ਹੋਣਾ। ਗੱਪਾਂ ਸ਼ੜੱਪਾਂ ਮਾਰਨ ਵਿੱਚ ਬੇਸ਼ੱਕ ਦੀ ਛੱਡ ਦਿਓ, ਇਹਨਾਂ ਵਿੱਚ ਤੁਸੀਂ ਡਾਊਨ ਹੋ ਜਾਓ ਤਾਂ ਵਧੀਆ ਰਹੇਗਾ। ਪ੍ਰਾਰਥਨਾ ਵਿੱਚ ਉੱਨਤੀ ਪਾਓ, ਤਰੱਕੀ ਪਾਓ। ਇਹ ਦਿਨ ਜਿਹੜਾ ਕਹਿਰ ਦੇ ਦਿਨ ਨੇ, ਤੁਸੀਂ ਆਪਣੀਆਂ ਕੋਠੜੀਆਂ 'ਚ ਵੜੋ ਅਤੇ ਪ੍ਰਾਰਥਨਾ ਕਰੋ। ਅਤੇ ਪ੍ਰਾਰਥਨਾ ਜਿਹੜੀ ਵਿਸ਼ਵਾਸ ਨਾਲ ਹੁੰਦੀ ਹੈ ਉਹ ਐਸੀਆਂ ਮੁਸ਼ਕਲਾਂ ਤੋਂ ਸਾਨੂੰ ਬਚਾ ਵੀ ਦਿੰਦੀ ਹੈ, ਕਿਉਂਕਿ ਅਸੀਂ ਜਦ ਉਹਦੇ ਅੱਗੇ ਹੀ ਪ੍ਰਾਰਥਨਾ ਕਰਨੀ ਹੈ, ਉਹਦੇ ਅੱਗੇ ਝੁਕਣਾ ਹੈ, ਤਾਂ ਮੈਂ ਵਿਸ਼ਵਾਸ ਕਰਦਾ ਕਿ ਜ਼ਰੂਰ ਤੁਹਾਡੀ ਝੁੱਕੇ ਹੋਏ ਹੋਇਆਂ ਦੀ ਪ੍ਰਾਰਥਨਾ ਪ੍ਰਭੂ ਕਬੂਲ ਕਰੂਗਾ। ਸਾਨੂੰ ਸਾਰਿਆਂ ਨੂੰ ਝੁਕਣਾ ਹੈ, ਤੁਹਾਨੂੰ ਨਹੀਂ ਨਰਾ ਕਹਿ ਰਹੇ, ਆਪਾਂ ਸਾਰਿਆਂ ਨੇ ਝੁਕਣਾ ਹੈ। ਜਦੋਂ ਫਰਾਉਣ ਦੇ ਇਹ ਬਿਸਤਰਿਆਂ ਵਿੱਚ ਜੂਆਂ ਕੁਸਕ ਚੜੇ, ਇੱਕ ਜੂ ਆ ਜੇ ਤੁਹਾਡੇ ਮੇਰੇ ਸਿਰ 'ਚ, ਸਾਰੀ ਰਾਤ ਇੱਦਾਂ ਇੱਦਾਂ ਹੁੰਦਾ, ਅਤੇ ਉੱਥੇ ਤਾਂ ਕੁਸਕਾਂ ਦੇ ਕੁਸਕ। ਮੈਂ ਇਹ ਤੁਹਾਡੇ ਨਾਲ ਇੱਕ ਗੱਲ ਰੱਖੀ ਹੈ ਵੀ ਹੋ ਸਕਦਾ ਹੈ ਵੀ ਇੱਕਦਮ ਫਰਾਉਣ ਲਿਖਿਆ ਨਾ ਹੋਵੇ, ਉਹਨੇ ਕੋ ਆਪਣਾ ਚਾਰਾ ਚਲਾਇਆ ਹੀ ਹੋਵੇ, ਉਹਨੇ ਕੋ ਆਪਣਾ ਚਾਰਾ ਚਲਾਇਆ ਹੋਵੇ, ਕਿਹੜੀਆਂ ਕਿਹੜੀਆਂ ਡਾਕਟਰੀ ਲੈਣਾ ਨੂੰ ਬੁਲਾ ਕੇ ਅਤੇ ਸਪਰੇ ਮਰਵਾਈ ਹੋਵੇ, ਪਰ ਕਿੰਨਾ ਕੁ ਚਿਰ, ਪਰ ਫਿਰ ਉਹਦੀ ਚੱਲਦੀ ਨਹੀਂ ਸੀ। ਉਹਨੂੰ ਫਿਰ ਪਤਾ ਲੱਗਦਾ ਸੀ ਕਿ ਇਹ ਮੇਰੀਆਂ ਦਵਾਈਆਂ ਜਾਂ ਇਹ, ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕਰਦਾ ਹਾਂ ਭੈਣੋ ਭਰਾਓ, ਕਿਤੇ ਇਹ ਗੱਲ ਨੂੰ ਹੋਰ ਤਰੀਕੇ ਨਾਲ ਨਾ ਲਓ, ਮੈਂ ਇਹ ਗੱਲ ਕਰਦਾ ਵੀ ਹੋ ਸਕਦਾ ਵੀ ਉਹਨੇ ਦਵਾਈਆਂ ਕੋਈ ਇਸਤੇਮਾਲ ਕੀਤੀਆਂ ਹੋਣ। ਮੈਂ ਨਹੀਂ ਕਹਿੰਦਾ ਵੀ ਉਹਨੇ ਬੜੀਆਂ ਦਵਾਈਆਂ ਇਸਤੇਮਾਲ ਕੀਤੀਆਂ, ਉਹਨੇ ਆਹ ਕੀਤਾ, ਮੈਂ ਇਹ ਨਹੀਂ ਕਹਿ ਰਿਹਾ। ਮੈਂ ਤੁਹਾਡੇ ਨਾਲ ਇਹ ਗੱਲ ਕਰ ਰਿਹਾ ਕਿ ਹੋ ਸਕਦਾ, ਮੈਨੂੰ ਨਹੀਂ ਪਤਾ ਵੀ ਉਹਨੇ ਕੋਈ ਚਾਰਾ ਕੀਤਾ ਹੀ। ਅੱਜ ਵੀ ਤਾਂ ਸਰਕਾਰਾਂ ਵਿਚਾਰੀਆਂ ਚਾਰਾ ਮਾਰਨੀ ਨਹੀਂ, ਉਹ ਵੀ ਤਾਂ ਸਰਕਾਰ ਹੀ ਸੀ ਨਾ ਫਰਾਉਣ, ਉਹ ਵੀ ਤਾਂ ਕੋਈ ਚਾਰਾ ਮਾਰਦਾ ਹੋਵੇਗਾ ਨਾ, ਉਹ ਵੀ ਤਾਂ ਆਪਣੇ ਕੋਈ ਚਮਤਕਾਰ ਡਾਕਟਰਾਂ ਦੇ, ਮਤਲਬ ਜਿਹੜੇ ਉਹਦੇ ਡਾਕਟਰ ਸਨ, ਜਿੱਦਾਂ ਅੱਜ ਸਰਕਾਰੀ ਡਾਕਟਰ ਨੇ, ਉਹ ਇੱਦਾਂ ਹੀ ਉੱਥੇ ਵੀ ਹੈ, ਅਤੇ ਉਹ ਕੀਤਾ ਹੀ ਹੋਊਗਾ ਨਹੀਂ, ਪਰ ਉਹਦਾ ਨਹੀਂ ਚਾਰਾ ਚੱਲਿਆ, ਬਿਲਕੁਲ ਨਹੀਂ ਚੱਲਿਆ। ਆ ਫਿਰ ਉਹ ਫਰਾਉਣ ਮੂਸਾ ਨੂੰ ਬੁਲਾਉਂਦਾ, ਉਹ ਕਹਿੰਦਾ ਵੀ ਤੂੰ ਆਪਣੇ ਪਰਮੇਸ਼ੁਰ ਦੇ ਅੱਗੇ ਬੇਨਤੀ ਕਰ ਤਾਂ ਕਿ ਬਵਾ ਟਲ ਜਾਏ। ਪਿੰਡ ਪ੍ਰਭੂ, ਇਹ ਜਿਹੜੀਆਂ ਬਵਾ ਹਨ ਇਹ ਆ ਸਕਦੀਆਂ, ਪ੍ਰਭੂ ਵੱਲੋਂ ਕੁਛ ਬਵਾ ਹੁੰਦੀਆਂ, ਕੁਛ ਮਰੀਆਂ ਹੁੰਦੀਆਂ,
ਮੈਂ ਕਹਿੰਦਾ ਜੇ ਫਿਰਾਉਣ ਦੇ ਸਮੇਂ 'ਚ ਆਈਆਂ ਤਾਂ ਕਿਉਂ ਕਾਈਆਂ? ਕਿਉਂਕਿ ਉੱਥੇ ਇੱਦਾਂ ਹੀ ਸੀ ਸਭ ਦਾ ਜਿੱਦਾਂ ਅੱਜ ਸੰਸਾਰ ਦਾ ਵਿਗੜਿਆ ਢਾਂਚਾ। ਮੈਂ ਤੁਹਾਡੇ ਨਾਲ ਗੱਲ ਕਰਦਾ, ਉੱਥੇ ਤਾਂ ਇਸਰਾਇਲ ਕੌਮ ਨੂੰ ਕੱਢਣਾ ਸੀ ਨਾ, ਉੱਥੇ ਤਾਂ ਪਰਮੇਸ਼ਰ ਦਾ ਪਲਾਨ ਇਹ ਸੀ ਨਾ। ਫਰਾਉਨ ਆਕੜ ਗਿਆ, ਉਹਦਾ ਮੈਂ ਜਾਣ ਨਹੀਂ ਦੇਣਾ। ਮੈਂ ਗੱਲ ਕਰਦਾ ਫਿਰ ਪਰਮੇਸ਼ਰ ਦਾ ਕੰਮ ਸੀ, ਉੱਥੇ ਕੁਛ ਨਾ ਕੁਛ ਇਸ ਤਰ੍ਹਾਂ ਦੇ ਕੰਮ ਕਰ ਕੀਤੇ ਅਤੇ ਫਿਰ ਇਹ ਕੰਮ ਹੋਇਆ। ਮੈਂ ਤੁਹਾਡੇ ਨਾਲ ਗੱਲਾਂ ਕਰਦਾ, ਜਦੋਂ ਪਰਮੇਸ਼ੁਰ ਵੱਲੋਂ ਬਾਬਾ ਆਉਂਦੀ ਹੈ, ਤੁਹਾਡੀਆਂ ਮੇਰੀਆਂ ਸੋਚਾਂ, ਫੈਸਲੇ, ਟੀਕੇ, ਦਵਾਈਆਂ, ਟੈਸਟ ਜਾਂ ਕੁਛ ਵੀ ਹੋਏ, ਫਿਰ ਕੰਮ ਨਹੀਂ ਕਰਦੇ। ਇਹ ਸਾਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਕੋਈ ਦਵਾਈ ਅਸਰ ਨਹੀਂ ਕਰ ਰਹੀ। ਕਿੰਨੇ ਲੋਕ ਮਰ ਗਏ, ਦਵਾਈਆਂ ਅਸਰ ਨਹੀਂ ਕਰਦੀਆਂ। ਫਿਰ ਸਾਨੂੰ ਪਤਾ ਲੱਗਣਾ ਚਾਹੀਦਾ ਵੀ ਅਕਸਰ ਕ੍ਰੋਧ ਹੈ, ਵੀ ਜੇ ਇਹ ਕ੍ਰੋਧ ਹੈ ਤਾਂ ਹੁਣ ਇਸ ਕ੍ਰੋਧ ਦੇ ਅੱਗੇ ਆਕੜੀਏ ਨਾ, ਸਗੋਂ ਇਹ ਕਹੀਏ ਕਿ ਪ੍ਰਭੂ ਜੇ ਤੂੰ ਫਿਰਾਉਣ ਦੇ ਸਮੇਂ 'ਤੇ ਉਹ ਬਾਬਾ ਟਾਲਦਾ ਸੀ ਅਤੇ ਫਿਰ ਬੰਦਾ ਆਕੜਦਾ ਸੀ, ਫਿਰ ਬਾਬਾ ਆਉਂਦੀ ਸੀ, ਅਤੇ ਪ੍ਰਭੂ ਅੱਜ ਵੀ ਤੇਰੇ ਅੱਗੇ ਕੋਈ ਵੱਡਾ ਕੰਮ ਨਹੀਂ। ਹਟ ਮੈਂ ਬਹੁਤ ਦੱਸ ਦਿੰਦਾ, ਹੱਟੀ ਤੋਂ ਸੌਦਾ ਲਈਦਾ, ਦੁਕਾਨਦਾਰ ਕੋਲ ਸੌਦਾ ਲਈਦਾ, ਉਹਨੂੰ ਪੁੱਛੀਦਾ ਕਿੰਨੇ ਪੈਸੇ ਜਾਂ ਕਿੰਨੇ ਵੀ, 100 ਬਣ ਗਿਆ, 200 ਬਣ ਗਿਆ। ਅਤੇ ਚਲੋ ਅਸੀਂ ਜਦੋਂ ਛੋਟੇ ਹੁੰਦੇ ਸੀ ਤਾਂ ਅਸੀਂ ਕਹਿਣਾ ਵੀ ਸੌਦਾ ਲੈ ਕੇ ਤਾਂ ਪੈਸੇ ਦੇਣੇ ਉਹਨਾਂ ਨੂੰ, ਉਹਨਾਂ ਨੇ ਕਹਿਣਾ ਹੁਣ ਥੋੜ੍ਹਾ ਸ਼ਾਹ ਜੀ ਝੁੰਗਾ ਵੀ ਦੇ ਦਿਓ। ਹੁਣ ਮੈਂ ਤੁਹਾਡੇ ਨਾਲ ਗੱਲ ਕਰਦਾ ਵੀ ਅਸੀਂ ਹੁਣ ਝੁੰਗਾ ਨਹੀਂ ਲੈਣਾ। ਮੈਂ ਗੱਲ ਕਰਦਾ ਕਿ ਪਰਮੇਸ਼ੁਰ ਦੇ ਅੱਗੇ ਇਹ ਜਿਹੜੀਆਂ ਕੁਛ ਚੀਜ਼ਾਂ ਨੇ, ਮਹਾਂਮਾਰੀਆਂ ਨੇ, ਇਹ ਤਾਂ ਇੱਕ ਝੁੰਗੇ ਦੀ ਤਰ੍ਹਾਂ। ਪਰਮੇਸ਼ੁਰ ਦੀ ਅੱਖ ਚਮਕਦੇ ਇਹੋ ਜਿਹੀਆਂ ਲਾਮਤਾਂ ਖੜੋ ਨਹੀਂ ਸਕਦੀਆਂ, ਪਰ ਇਹ ਅਸੀਂ ਮੰਨੀਏ ਕਿ ਪਰਮੇਸ਼ੁਰ ਇਹ ਸਾਡੀਆਂ ਕਮੀਆਂ ਹੈ, ਇਹ ਸਾਡੀਆਂ ਕਮੀਆਂ ਦੇ ਕਾਰਨ ਸਾਡਾ ਸੋਨਾ, ਸਾਡੀ ਚਾਂਦੀ, ਸਾਡੇ ਬੈਂਕ ਬੈਲੈਂਸ ਕੰਮ ਨਹੀਂ ਕਰ ਰਹੇ। ਸਾਡਾ ਸੋਨਾ, ਸਾਡੀ ਚਾਂਦੀ, ਸਾਡਾ ਪੈਸਾ, ਮੈਂ ਗੱਲ ਕਰਦਾ ਹਾਂ ਕਿ ਜਿਹੜਾ ਨਿਰਮਲ ਸਿੰਘ ਰਾਗੀ ਜਥੇਦਾਰ, ਕੀ ਇਹਦੇ ਕੋਲ ਕੋਈ ਪੈਸੇ ਦੀ ਕਮੀ ਸੀ? ਇਹਦੇ ਕੋਈ ਕਮੀ ਨਹੀਂ ਸੀ। ਮੈਂ ਅੱਜ ਸਵੇਰੇ ਸਵਰਨ ਸਿੰਘ ਟਹਿਣੀ ਦੀਆਂ ਖਬਰਾਂ ਸੁਣ ਰਿਹਾ ਸੀ, ਤੋ ਨਾਲ ਭੈਣ ਜੀ ਬੋਲਦੇ ਉਹਨਾਂ ਦੇ, ਉਹ ਕਹਿ ਰਹੇ ਸੀ ਕਿ ਬੰਦੇ ਦਾ, ਮੈਂ ਜੀਵਨ ਕਥਾ ਪੜ੍ਹੀ, ਉਹ ਦੱਸਿਆ ਸੀ ਕਿ ਇਹ ਬੰਦਾ ਬੜੇ ਗਰੀਬ ਘਰ ਦਾ ਸੀ ਅਤੇ ਦੱਸਿਆ ਇਹਨਾਂ ਦਾ ਕੱਚਾ ਕੋਠਾ ਸੀ। ਮੈਨੂੰ ਨਹੀਂ ਪਤਾ ਉਹ ਬੋਲ ਰਹੇ ਸਨ, ਕਿਉਂਕਿ ਜਿਹੜੀ ਚੀਜ਼ ਮੈਂ ਬੋਲਦਾ, ਮੈਂ ਕਿਸੇ ਦੀ ਚੀਜ਼ ਖਬਰਾਂ ਵਿੱਚੋਂ ਲੈ ਕੇ ਤੁਹਾਡੇ ਨਾਲ ਗੱਲ ਕਰਦਾ। ਕਹਿੰਦੇ ਜਦੋਂ ਇਸ ਲੈਣ ਵਿੱਚ ਆਇਆ, ਜਦੋਂ ਇਸ ਰਾਗ ਨੂੰ ਲੈਣ ਵਾਸਤੇ ਸਿੱਖਿਆ ਸਿਖਾਇਆ, ਜੋ ਕੁਛ ਵੀ ਉਹਨਾਂ ਨੇ ਸਿੱਖਿਆ, ਕਹਿੰਦੇ ਵੀ ਉਹਨਾਂ ਨੇ ਉਸ ਟਾਈਮ 'ਤੇ ਆਪਣੀ ਮਾਂ ਦੀ 30,000 ਰੁਪਈਆਂ ਦੀ ਛਾਪ ਵੇਚੀ ਸੀ। ਇਹ ਬੰਦਾ ਕਿੱਥੋਂ ਉੱਠਿਆ? ਇੱਕ ਇਸਤੋਂ ਉੱਠਿਆ 30 ਰੁਪਏ ਤੋਂ, ਦੱਸਿਆ ਕਿ ਗਰੀਬ ਕਰਦਾ ਸੀ ਅਤੇ ਅੱਜ ਨਹੀਂ ਸੀ, ਅੱਜ ਤੱਕ ਕੋਈ ਕਮੀ ਨਹੀਂ ਸੀ। ਮੈਂ ਹੁਣ ਗੱਲ ਕਰਦਾ ਕਿ ਉਸ ਬੰਦੇ ਕੋਲ ਵੀ ਬਹੁਤ ਪੈਸਾ ਸੀ, ਰਿਸ਼ਤੇਦਾਰੀਆਂ ਬਹੁਤ ਤਗੜੀਆਂ ਹੋਣਗੀਆਂ, ਫਿਰ ਉਹ ਦਰਬਾਰ ਸਾਹਿਬ ਵਿੱਚ ਸੇਵਾ ਮਤਲਬ ਕਰਦੇ ਸੀ ਕੀਰਤਨ, ਉੱਥੇ ਕਿਹੜੀ ਕਮੀ ਸੀ? ਉੱਥੇ ਕੀ ਕਮੀ ਸੀ? ਕੋਈ ਕਮੀ ਨਹੀਂ, ਉਹ ਤਾਂ ਬੜਾ ਪੈਸਾ ਲਾ ਸਕਦੇ ਸਨ, ਢੇਰ ਲਾ ਸਕਦੇ ਸਨ, ਪਰ ਉਹ ਪੈਸਾ ਬਿਮਾਰੀ ਦੇ ਉੱਤੇ ਚੱਲਿਆ ਨਹੀਂ। ਇਹ ਤਾਂ ਆਪਾਂ ਨੂੰ ਸਮਝ ਲਓ, ਇਹ ਤਾਂ ਪਰਮੇਸ਼ੁਰ ਅੱਗੇ ਦਵਾਈ ਕਰੋ ਕਿ ਪਰਮੇਸ਼ੁਰ ਅਜਿਹੀਆਂ ਹਸਤੀਆਂ ਜਿਹੜੀਆਂ ਜਿਨ੍ਹਾਂ ਕੋਲ ਪੈਸਾ ਇੰਨਾ, ਉਹਨਾਂ ਦਾ ਪੈਸਾ, ਉਹਨਾਂ ਦਾ ਸੋਨਾ, ਉਹਨਾਂ ਦੀ ਚਾਂਦੀ, ਇਹ ਕਹਿਰ ਦੇ ਦਿਨ ਕੰਮ ਨਹੀਂ ਆਈ। ਭੈਣ ਭਰਾ ਤੁਹਾਡੇ ਮੇਰੇ ਕੋਲ ਤਾਂ ਕੋਈ ਇੰਨੇ ਪੈਸੇ ਨਹੀਂ ਹੈ, ਤੁਹਾਡੇ ਮੇਰੇ ਕੋਲ ਇੰਨੇ ਪੈਸੇ ਨਹੀਂ, ਹੋ ਸਕਦਾ ਤੁਹਾਡੇ ਕੋਲ ਜ਼ਿਆਦਾ ਹੋਣ, ਮਾਫ਼ ਕਰਨਾ ਮੈਂ
ਧਨ ਵੀ ਕਹਿ ਦਿੱਤਾ। ਤਾਂ ਮੈਂ ਇਹ ਗੱਲ ਕਰਦਾ ਵੀ ਬਿਮਾਰੀ ਵਾਸਤੇ ਇੰਨਾ ਪੈਸਾ ਭਾਵੇਂ ਲੋਕਾਂ ਕੋਲ ਹੈ ਪਰ ਕੰਮ ਨਹੀਂ ਆਇਆ, ਕੰਮ ਨਹੀਂ ਆਇਆ। ਪਰ ਮੈਂ ਤੁਹਾਡੇ ਨਾਲ ਗੱਲਾਂ ਕਰਦਾ ਹੈ, ਇਹ ਪਰਮੇਸ਼ੁਰ ਦੇ ਕ੍ਰੋਧ ਦਿਨ ਬਾਈਬਲ ਲਿਖਿਆ ਤੇਰਾ ਸੋਨਾ ਤੇਰੀ ਚਾਂਦੀ ਤੇਰੀਆਂ ਸੋਚਾਂ ਤੇਰੇ ਵਿਚਾਰ ਤੇਰੇ ਡਾਕਟਰ ਤੇਰੇ ਹਕੀਮ ਤੇਰੇ ਮਲਾਣੇ ਤੇਰੇ ਫੂਹ ਫੂਹ ਕਰਨ ਵਾਲੇ ਸਿਆਣੇ ਕੰਮ ਨਹੀਂ ਕਰ ਸਕਦੇ। ਫਿਰ ਇੱਕੋ ਹੀ ਹੈ, ਅਸੀਂ ਆਪਣੇ ਧਰਮ ਦੇ ਮੁਤਾਬਕ ਪਵਿੱਤਰ ਬਾਈਬਲ ਦੇ ਅਨੁਸਾਰ ਅਸੀਂ ਬੋਲਦੇ ਹਾਂ, ਉਹ ਸਾਡਾ ਪ੍ਰਭੂ ਯਸੂ ਮਸੀਹ ਹੈ, ਜਿਹਦੇ 'ਤੇ ਅਸੀਂ 100% ਸਗੋਂ ਜਿੰਨੇ ਵੀ ਪਰਸੈਂਟ ਵਧਾ ਦਿਉ ਅਸੀਂ ਓਨਾ ਭਰੋਸਾ ਰੱਖਦੇ। ਸੋ ਇਸ ਕਰਕੇ ਮੈਂ ਅੱਜ ਥੋੜ੍ਹੇ ਸ਼ਬਦ ਤੁਹਾਨੂੰ ਪਵਿੱਤਰ ਬਾਈਬਲ 'ਚੋਂ ਦਿੱਤੇ। ਰੋਜ਼ ਹੀ ਦਿਨ ਕੋਈ ਆਪਣਾ ਸ਼ਬਦ ਨਹੀਂ, ਹੋ ਸਕਦਾ ਕਦੀ ਮੇਰਾ ਸ਼ਬਦ ਨਿਕਲੇ ਤਾਂ ਟੇਢਾ ਹੋਊਗਾ, ਮੇਰੇ ਸ਼ਬਦਾਂ 'ਚ ਕੋਈ ਪਾਵਰ ਨਹੀਂ, ਮੇਰੇ ਸ਼ਬਦਾਂ 'ਚ ਕੋਈ ਪਾਵਰ ਨਹੀਂ, ਪਰ ਮੈਂ ਇੱਕ ਪਾਵਰ ਤੁਹਾਡੇ ਅੱਗੇ ਲੈ ਕੇ ਆ ਰਿਹਾ, ਉਹ ਪਰਮੇਸ਼ੁਰ ਦਾ ਪਵਿੱਤਰ ਵਚਨ ਹੈ ਜਿਹਦੇ 'ਤੇ ਕੋਈ ਟਿੱਪਣੀ ਨਹੀਂ ਕਰ ਸਕਦਾ, ਮੇਰੇ 'ਤੇ ਕਰ ਸਕਦਾ ਕੋਈ, ਪਰ ਜੇ ਕੋਈ ਇਹਨੂੰ ਰੱਦੇ ਜੋ ਇਹਨੂੰ ਪਰਮੇਸ਼ੁਰ ਦੇ ਵਚਨ ਨੂੰ ਰੱਦੇ ਸੋਈਓ ਰੱਦਿਆ ਜਾਏਗਾ। ਸੋ ਇਸ ਕਰਕੇ ਅਸੀਂ ਪਰਮੇਸ਼ੁਰ ਦੇ ਵਚਨ ਨੂੰ ਰੱਦਈਏ ਨਾ, ਸਾਡੇ ਕੋਲ ਪੂਰਾ ਹੋਵੇ ਚਾਹੇ ਨਾ ਹੋਵੇ, ਅਸੀਂ ਉਹਨੂੰ ਪੂਰਾ ਕਰ ਪਾਈਏ ਚਾਹੇ ਨਾ ਕਰ ਪਾਈਏ, ਪਰ ਇਹ ਰੱਦੀਏ ਨਾ, ਇਹ ਕਹੀਏ ਕਿ ਪਰਮੇਸ਼ੁਰ ਤੂੰ ਮੈਨੂੰ ਆਪਣੀ ਬਾਣੀ ਉੱਤੇ ਚੱਲਣ ਵਾਸਤੇ ਬੁੱਧ ਦੇ ਸੂਚੀ ਦੇ। ਅੱਜ ਜਿਹੜੀਆਂ ਹਸਤੀਆਂ ਇੰਨੀਆਂ ਇੰਨੀਆਂ ਮਰ ਰਹੀਆਂ, ਚਾਰ ਪੰਜ ਦਸ ਇੰਨੇ ਲੋਕ ਪਿੱਛੇ ਜਾਂਦੇ ਆ ਕਿ ਉਹਨਾਂ ਦੇ ਪਰਿਵਾਰ ਨਹੀਂ ਸੀ, ਬੜੀਆਂ ਬੜੀਆਂ ਉਹਨਾਂ ਦੇ ਮਗਰ ਤਾਕਤਾਂ, ਬੜੀਆਂ ਬੜੇ ਲੋਕ ਉਹਨਾਂ ਦੇ ਪਿੱਛੇ ਜਾਣੇ ਸੀ, ਪਰ ਕੋਈ ਪਿੱਛੇ ਨਹੀਂ ਜਾ ਸਕਦਾ। ਅੱਜ ਅਸੀਂ ਭਾਗਾਂ ਵਾਲੇ ਹਾਂ, ਅੱਜ ਦੀ ਗੱਲ ਨਹੀਂ ਹੈ, ਥੋੜ੍ਹਾ ਇਹਦੇ ਪਿੱਛੇ ਲੱਲੀਏ। ਜਿਹੜਾ ਕੋਈ ਆਪਣੀ ਬਿਮਾਰੀ ਨਾਲ ਮਰਦਾ ਉਹਦੇ ਪਿੱਛੇ ਬਹੁਤ ਲੋਕ ਜਾਂਦੇ ਸਨ, ਹੁਣ ਨਹੀਂ ਹੈ, ਹੁਣ ਨਹੀਂ ਲੋਕਾਂ ਜਾਣਾ, ਕਿਉਂਕਿ ਹੁਣ ਬਹਿਣ ਲੱਗ ਗਿਆ। ਹਰ ਬੰਦਾ ਡਰਦਾ ਹੈ, ਹਰ ਬੰਦਾ ਚਾਲੂ ਹੈ, ਹਰ ਕਹਿੰਦਾ ਕਿ ਭੀੜ ਭੜੱਕੇ 'ਚ ਨਹੀਂ ਜਾਣਾ। ਅੱਜ ਤਾਂ ਕਈ ਲੋਕ ਪੈਸਾ ਨਹੀਂ ਫੜਦੇ, ਕੋਈ ਬੰਦਾ ਕਿਸੇ ਨੇ ਪੈਸੇ ਦੇਣੇ ਸੀ, ਕਿਸੇ ਦਾ ਦੱਸ ਦਿਓ ਕਿ ਕਿਸੇ ਨੇ ਵਿਆਜੀ ਬੂਜੀ ਪੈਸੇ ਨਹੀਂ, ਤੇ ਪੈਸੇ ਦੇਣ ਗਏ ਤੇ ਉਸ ਬੰਦੇ ਨੇ ਕਿਹਾ ਇੱਥੇ ਰੱਖ ਦਿਓ, ਮੈਂ ਨਹੀਂ ਇਹਨੂੰ ਹੱਥ ਲਾਉਣਾ। ਪੈਸਿਆਂ ਤੋਂ ਨਹੀਂ ਡਰਿਆ ਪਰ ਬਿਮਾਰੀ ਤੋਂ ਡਰ ਗਿਆ। ਸੋ ਭੈਣ ਭਰਾਓ, ਅੱਜ ਕਿੰਨਾ ਕਿੰਨਾ ਭੈਣਾਂ ਭਰਾਵਾਂ ਦੇ ਅੰਦਰ ਪਿਆਰ, ਰਿਸ਼ਤੇਦਾਰੀਆਂ ਦੇ ਅੰਦਰ ਪਿਆਰ, ਅੱਜ ਤੇ ਪਿੰਡਾਂ ਵਿੱਚ ਕਈ ਲੋਕਾਂ ਨੇ ਫੈਸਲੇ ਬਣਾ ਲਏ ਨੇ, ਉਹਨਾਂ ਨੇ ਆਪਣੇ ਪਿੰਡ ਦਾ ਫੈਸਲਾ ਬਣਾਇਆ ਵੀ ਅਸੀਂ ਆਪਣੇ ਪਿੰਡ 'ਚ ਨਾ ਕਿਸੇ ਨੂੰ ਵੜਨ ਨਹੀਂ ਦੇਣਾ, ਭਾਵੇਂ ਰਿਸ਼ਤੇਦਾਰ ਹੋਵੇ, ਭਾਵੇਂ ਕੋਈ ਸਬਜ਼ੀ ਵਾਲਾ ਹੋਵੇ, ਬਿਲਕੁਲ ਨਹੀਂ ਵੜਨ ਦੇਣਾ। ਹੁਣ ਗੱਲ ਕੀ ਹੋ ਗਈ ਆ, ਗੱਲ ਹੋ ਗਈ ਆ ਵੀ ਸਾਰੇ ਲੋਕ ਇਹ ਬਿਮਾਰੀ ਤੋਂ ਚਾਲੂ ਹੋ ਗਏ, ਕਿਤੇ ਸਾਡੇ ਪਿੰਡ 'ਚ ਨਾ ਆ ਜਾਏ, ਸਾਡੇ ਪਿੰਡ 'ਚ ਨਾ ਵੜ ਜਾਏ। ਅੱਜ ਤਾਂ ਸੰਸਕਾਰ ਵੀ ਨਹੀਂ ਸ਼ਮਸ਼ਾਨ ਘਾਟਾਂ ਵਿੱਚ ਹੋਣ ਦੇਣ, ਕਿਤੇ ਸਾਡੇ ਹਵਾਵਾਂ ਨਾ ਫੈਲ ਜਾਣ ਸਾਡੇ ਪਿੰਡ। ਸੋ ਇਸ ਕਰਕੇ ਪਿੰਡ ਭਰਾ 'ਚ ਬੰਦਾ ਕਿੰਨਾ ਡਰ ਰਿਹਾ ਵੀ ਮੈਂ ਮਰਨਾ ਜਾਵਾਂ, ਮੈਂ ਮਰਨਾ ਜਾਵਾਂ, ਮੈਂ ਮਰਨਾ ਜਾਵਾਂ। ਪਰ ਜੇ ਅਸੀਂ ਚਾਹੁੰਦੇ ਹਾਂ ਤੋ ਜੀਵਨ ਪਾਈਏ, ਅਸੀਂ ਪ੍ਰਭੂ ਨੂੰ ਕਹੀਏ ਪ੍ਰਭੂ ਇਹ ਸਾਡੇ ਕਾਰਨ ਹੀ ਆਫਤਾਂ ਨੇ, ਹੁਣ ਤਾਂ ਸਾਡਾ ਸੋਨਾ ਵੀ ਕੰਮ ਨਹੀਂ ਕਰ ਰਿਹਾ, ਹੁਣ ਤਾਂ ਸਾਡੀ ਚਾਂਦੀ ਵੀ ਨਹੀਂ ਕੰਮ ਕਰ ਰਹੀ, ਹੁਣ ਤਾਂ ਅਸੀਂ ਬਿਲਕੁਲ ਹੀ ਖਤਮ ਹੋ ਗਏ ਹਾਂ, ਹੁਣ ਤਾਂ ਅਸੀਂ ਬੱਚਿਆਂ ਨੂੰ ਵੀ ਮਿਲਣ ਗਏ, ਬੱਚੇ ਸਾਨੂੰ ਨਹੀਂ ਮਿਲਦੇ, ਕਿੱਦਾਂ ਕਰੀਏ ਫਿਰ ਪ੍ਰਭੂ? ਇਹ ਕਹਿਰ ਦਾ ਦਿਨ, ਆਮੈਨ, ਇਹਦਾ ਕਹਿਰ ਦਾ ਦਿਨ ਆਇਆ, ਇਹਦੇ ਤੋਂ ਸਾਨੂੰ ਤੂੰ ਛਡਾ। ਆਓ ਕਰ ਲਈਏ ਆਪਣੇ ਹੱਥ ਖੜੇ ਤੇ ਆਪਣਾ ਜੀਵਨ ਪਰਮੇਸ਼ੁਰ ਨੂੰ ਦਈਏ,
ਤੇ ਤੌਬਾ ਕਰੀਏ ਤੇ ਬਪਤਿਸਮਾ ਪਾਈਏ ਯਸੂ ਮਸੀਹ ਦੇ ਨਾਮ ਚ। ਤੌਬਾ ਕਰਕੇ ਬਪਤਿਸਮਾ ਪਾਈਏ ਔਰ ਰਸੂਲਾਂ ਦੀ ਸਿੱਖਿਆ ਰੋਟੀ ਤੋੜਨ ਵਿੱਚ ਪ੍ਰਾਰਥਨਾ ਕਰਨ ਵਿੱਚ ਲੱਗੇ ਰਹੀਏ ਤੇ ਉਹਦੇ ਲਹੂ ਥੱਲੇ ਰਹੀਏ। ਉਹਦਾ ਲਹੂ ਇਸਰਾਈਲ ਕੌਮ ਨੂੰ ਬਚਾਉਣ ਵਾਲਾ, ਤੁਹਾਨੂੰ ਬਚਾਉਣ ਵਾਲਾ, ਮੈਨੂੰ ਬਚਾਉਣ ਵਾਲਾ। ਆਓ ਉਹਦੇ ਲਹੂ ਦੇ ਥੱਲੇ ਆਈਏ, ਕਹੀਏ ਪਰਮੇਸ਼ੁਰ ਇੱਥੇ ਤੇ ਇਹ ਅੱਜ ਅਸੀਂ ਬਚਨ ਸੁਣਿਆ ਹੈ। ਪੜ੍ਹੀਏ ਪੁੱਤਰ ਫਿਰ ਇੱਕ ਐਤ ਨੂੰ ਪੜ੍ਹ ਦਿੰਦੇ ਹਾਂ, ਪੜ੍ਹੋ। ਯਹੋਵਾ ਦੇ ਕਹਿਰ ਦੇ ਦਿਨ, ਯਹੋਵਾ ਦੇ ਕਹਿਰ ਦੇ ਦਿਨ ਨਾ ਉਹਨਾਂ ਦਾ ਸੋਣਾ। ਸੁਣੋ ਭੈਣੋ ਭਰਾਓ, ਯਹੋਵਾ ਦੇ ਕਹਿਰ ਦੇ ਦਿਨ ਨਾ ਉਹਨਾਂ ਦਾ ਸੋਣਾ, ਨਾ ਉਹਨਾਂ ਦੀ ਚਾਂਦੀ। ਦੇਖ ਲਓ, ਮੈਂ ਆਪ ਨਹੀਂ ਬੋਲ ਰਿਹਾ, ਇਹ ਤਾਂ ਪਿੱਛੋਂ ਮੈਂ ਤਾਂ ਰਿਪੀਟ ਕਰ ਰਿਹਾ, ਮੈਂ ਤਾਂ ਬੱਚਾ ਪੜ੍ਹ ਰਿਹਾ, ਮੈਂ ਤੁਹਾਨੂੰ ਦੱਸ ਰਿਹਾ। ਇਹਦੇ ਵਿੱਚ ਮੈਂ ਕੋਈ ਰੌਲਾ ਨਹੀਂ ਪਾ ਰਿਹਾ, ਇਹ ਖਰਾ ਬਚਨ ਹੈ, ਇਹ ਖਰੀ ਚੀਜ਼ ਹੈ। ਅਸੀਂ ਭਾਗਾਂ ਵਾਲੇ ਹੋ, ਜੇ ਅਸੀਂ ਵਚਨ ਨੂੰ ਸੁਣ ਲਈਏ, ਇਹ ਖੜੇ ਕਰਦੇ ਹੱਥ ਵੀ ਪਰਮੇਸ਼ੁਰ ਇਹ ਪਤਾ ਲੱਗ ਗਿਆ ਹੈ, ਯਹੋਵਾ ਦਾ ਕਹਿਰ ਦਾ ਹੀ ਦੇਣੇ ਤੇ ਇਹ ਸੋਨਾ ਚਾਂਦੀ, ਇਹ ਜੋ ਕੁਛ ਅਸੀਂ ਇਕੱਠਾ ਕੀਤਾ, ਬੈਂਕ ਡੱਕੇ ਪਏ ਆ ਕਈਆਂ ਲੋਕਾਂ ਦੇ, ਤੇ ਪੈਸਾ ਸੋਨਾ ਚ ਕਈਆਂ ਲੋਕਾਂ ਕੋਲ ਤਾਂ ਇੰਨਾ ਸੋਨਾ ਨੇ ਬੈਂਕ 'ਚ ਜਮ੍ਹਾਂ ਕਰਾਇਆ, ਪਰ ਇੱਥੇ ਦੱਸਿਆ ਨਾ ਤੇਰਾ ਸੋਨਾ ਨਾ ਤੇਰੀ ਚਾਂਦੀ ਉਸ ਦਿਨ ਕੀ ਕਰੇਗੀ, ਉਹਨਾਂ ਨੂੰ ਛੁਡਾਵੇਗੀ। ਇਹ ਐਸੀਆਂ ਲਾਮਤਾਂ ਤੋਂ, ਐਸੀਆਂ ਬਿਮਾਰੀਆਂ ਤੋਂ, ਐਸੀਆਂ ਪਰੇਸ਼ਾਨੀਆਂ ਤੋਂ ਇਹ ਸੋਨਾ ਕੰਮ ਨਹੀਂ ਕਰੇਗਾ, ਤੁਹਾਡਾ ਜਾਂ ਮੇਰਾ ਬੱਚਾ ਨਹੀਂ ਕੰਮ ਕਰੂਗਾ, ਤੁਹਾਡਾ ਕੋਈ ਰਿਸ਼ਤੇਦਾਰ ਨਹੀਂ ਮਦਦ ਕਰੂਗਾ। ਤੁਹਾਡੇ ਮਤਲਬ ਇਹਨਾਂ ਦਿਨਾਂ 'ਚ ਕਈ ਲੋਕ ਮਾਰੇ, ਰਿਸ਼ਤੇਦਾਰ ਆ ਹੀ ਨਹੀਂ ਰਹੇ ਵਿਚਾਰੇ, ਕਿੰਨੀ ਦੁੱਖ ਦੀ ਗੱਲ। ਇਸ ਕਰਕੇ ਜੇ ਕੋ ਆਪਣੀ ਬਿਮਾਰੀ ਨਾ ਮਰੇ ਇਹਨਾਂ ਦਿਨਾਂ 'ਚ, ਤਾਂ ਫਿਰ ਵੀ ਔਖਾ ਜਿਹਾ ਸੌਦਾ, ਬੰਦੇ ਚਾਰ ਫਿਰ ਵੀ ਨਹੀਂ ਜੇ ਇਕੱਠੇ ਹੁੰਦੇ। ਪਰ ਆਓ ਪ੍ਰਭੂ ਨੇ ਕਹੀਏ, ਪਰਮੇਸ਼ੁਰ ਇਹ ਕਹਿਰ ਹੈ, ਇਸ ਕਹਿਰ ਤੋਂ ਬਚਾ ਲਾ, ਇਸ ਕਹਿਰ ਦੇ ਦਿਨਾਂ ਵਿੱਚ ਤੂੰ ਸਾਡੀ ਸਹਾਇਤਾ ਕਰ। ਇਹ ਪਰਮੇਸ਼ੁਰ ਸਾਡੇ ਰਿਸ਼ਤੇਦਾਰਾਂ 'ਤੇ, ਸਾਡੇ ਭੈਣ ਭਰਾਵਾਂ 'ਤੇ, ਸਾਡੇ ਨਗਰ 'ਤੇ, ਸਾਡੇ ਮੁਹੱਲੇ 'ਤੇ, ਸਾਡੇ ਭਾਰਤ 'ਤੇ ਦਇਆ ਕਰ। ਦੇਸ਼ਾਂ ਵਿਦੇਸ਼ਾਂ 'ਚ ਜਿਹੜੀਆਂ ਮੁਸ਼ਕਲਾਂ ਆਈਆਂ, ਜਿਨ੍ਹਾਂ ਦੇ ਬੱਚੇ ਅਨਮੋਲ, ਜਿਨ੍ਹਾਂ ਦਾ ਕੋਈ ਮੁੱਲ ਨਹੀਂ ਧਾਰ ਸਕਦਾ, ਉਹ ਨਹੀਂ ਲੱਭੇ ਵਿਚਾਰੇ, ਉਹਨਾਂ ਨੇ ਵੇਖਿਆ ਹੀ ਨਹੀਂ ਇੱਕ ਦੂਜੇ। ਤੋ ਭੈਣ ਭਰਾ, ਮੈਂ ਤੁਹਾਡੇ ਨਾਲ ਇਹੀ ਬੇਨਤੀ ਲਿਖੀ ਹੈ, ਆਓ ਇਹਨੂੰ ਪ੍ਰਵਾਨ ਕਰੋ, ਇਸ ਗੱਲ ਨੂੰ ਮੰਨ ਲਈਏ ਆਪਾਂ ਵੀ ਇਹ ਕਿਸੇ ਬੰਦੇ ਦਾ ਕ੍ਰੋਧ ਨਹੀਂ ਹੈ, ਇਹ ਤਾਂ ਪਰਮੇਸ਼ੁਰ ਦਾ ਕ੍ਰੋਧ ਹੈ। ਇਹ ਤਾਂ ਲਿਖਤਾਂ ਪੂਰੀਆਂ ਹੋ ਰਹੀਆਂ ਨੇ, ਇਹ ਤਾਂ ਵਚਨ ਪੂਰਾ ਹੋ ਰਿਹਾ। ਅੱਧੇ ਘੰਟੇ 'ਚ ਕੁਛ ਇੰਨਾ ਲੰਮਾ ਤੁਹਾਨੂੰ ਦੱਸ ਨਹੀਂ ਸਕਦੇ, ਅਤੇ ਅਸੀਂ ਇੰਨਾ ਕੁ ਤੁਹਾਡੇ ਅੱਗੇ ਰੋਜ਼ ਰੱਖਿਆ ਕਰਾਂਗੇ। ਤੁਸੀਂ ਬਾਈਬਲ ਪੜ੍ਹਨ ਵਾਲੇ ਲੋਕ ਹੋ, ਇਹਨੂੰ ਤੁਸੀਂ ਸਮਝ ਸਕਦੇ ਹੋ ਕਿ ਅੱਜ ਦਾ ਜਿਹੜਾ ਵਚਨ ਹੈ ਇਹ ਸਾਨੂੰ ਕਿੰਨਾ ਬਰਕਤ ਦਾ ਕਾਰਨ ਹੈ। ਪਰ ਤੁਹਾਨੂੰ ਬਹੁਤ ਬਰਕਤ ਹੈ ਜਿੰਨੇ ਇਸ ਵਚਨ ਨੂੰ ਸੁਣ, ਪ੍ਰਭੂ ਉਹਨਾਂ ਨੂੰ ਬਰਕਤ ਹੈ, ਉਹਨਾਂ ਦੇ ਘਰਾਂ 'ਚੋਂ ਬਿਮਾਰੀਆਂ ਦੂਰ ਕਰੇ। ਇਹ ਆਉਣ ਵਾਲੇ ਸਮੇਂ 'ਚ ਅਸੀਂ ਨਿਗਹਿਲਤਾ ਨਾ ਕਰੀਏ ਅਤੇ ਲਗਾਤਾਰ ਪ੍ਰਾਰਥਨਾ ਕਰੀਏ, ਗੱਪ ਸ਼ੱਪ ਬੰਦ ਅਤੇ ਪ੍ਰਾਰਥਨਾ ਵਿੱਚ ਜੁੱਟ ਜਾਓ, ਬਹੁਤ ਖੁਸ਼ੀ ਹੋਵੇਗੀ। ਦੁਆ ਕਰਦੇ ਹਾਂ। ਸੱਚੇ ਜੀਵਤ ਪਰਮੇਸ਼ੁਰ, ਤੈ ਦਿਲੋਂ ਤੇਰੇ ਧੰਨਵਾਦੀ ਹੈ, ਅਸੀਂ ਤੇਰੇ ਅੱਗੇ ਬੇਨਤੀ ਕਰਦੇ ਹਾਂ ਕਿ ਕੁਛ ਦਿਨ ਤੋਂ ਅਸੀਂ ਇਹ ਸੇਵਾ ਨਿਭਾ ਰਹੇ ਹਾਂ, ਭੈਣ ਭਰਾਵਾਂ ਕੋਲ ਨਹੀਂ ਜਾ ਰਹੇ, ਪਰ ਅਸੀਂ ਸੇਵਾ ਕਰ ਰਹੇ ਹਾਂ। ਅਸੀਂ ਆਪਣੇ ਇਹ ਭੈਣ ਭਰਾਵਾਂ ਨੂੰ ਅੱਧੇ ਘੰਟੇ ਦਾ ਬਚਨ ਪਾਉਂਦੇ ਹਾਂ, ਅੱਗੋਂ ਕੋਈ ਸੁਣੇ ਚਾਹੇ ਨਾ ਸੁਣੇ, ਕੋਈ ਅਮਲ ਕਰੇ ਚਾਹੇ ਨਾ ਕਰੇ, ਇਹਦੇ ਵਿੱਚ ਮੇਰੀ ਕੋਈ ਟੈਨਸ਼ਨ। ਜੋ ਮੇਰੀ ਟੈਨਸ਼ਨ ਸੀ ਉਹ ਮੈਂ ਭੁਗਤਾਉਂਦਾ, ਮੈਂ ਡਿਊਟੀ ਦੇ ਰਿਹਾ। ਕੋਈ ਇਹਨੂੰ ਸੁਣ ਕੇ ਅਮਲ ਕਰ ਲੈ, ਵਿਰੋਧ ਕਰ ਲੈ, ਇਹਦੀ ਵੀ ਮੇਰੇ ਕੋਈ ਸਿਰਦਰਦੀ ਨਹੀਂ ਹੈ।
ਜੇ ਤੇ ਉਹ ਇਸ 'ਤੇ ਅਮਲ ਲੈ ਕਰਦਾ, ਖੁਸ਼ੀ ਹੈ, ਆਨੰਦ ਹੈ, ਉਹਨੂੰ ਲਾਭ ਹੈ, ਉਹਨੂੰ ਪਤਾ ਲੱਗਣਾ ਚਾਹੀਦਾ ਕਿ ਬਾਈਬਲ 'ਚੋਂ ਆਈ ਹੈ ਗੱਲ, ਇਹ ਸਾਡੇ ਭਾਈ ਕਸ਼ਮੀਰ ਵੱਲੋਂ ਕੋਈ ਨਹੀਂ, ਇਹ ਤਾਂ ਬਚਨ ਦੀ ਗੱਲ ਹੈ। ਅਤੇ ਜੇ ਉਹ ਟਿੱਪਣੀ ਕਰਦੇ ਆ ਤਾਂ ਉਹਦੇ ਬਾਰੇ ਮੇਰੇ ਉੱਤੇ ਕੋਈ ਵੀ ਇੰਨਾ ਅਸਰ ਨਹੀਂ, ਕਿਉਂਕਿ ਮੇਰੇ 'ਤੇ ਜਿਹੜਾ ਅਸਰ ਹੈ ਮੈਂ ਬਚਨ ਦਾ, ਮੈਂ ਪਹੁੰਚਾਉਂਦਾ। ਸੁਣਨ ਵਾਲਿਆਂ ਨੂੰ ਬਹੁਤ ਬਰਕਤ ਦੇਈ, ਉਹ ਜਿੱਥੇ ਜਿੱਥੇ ਵੀ ਵਚਨ ਜਾਏ ਸੁਣ ਅਤੇ ਤੂੰ ਬਰਕਤ ਪਾਉ। ਅਸੀਂ ਵੀ ਪਾਈਏ, ਅਸੀਂ ਵੀ ਪਾ ਰਹੇ ਹਾਂ। ਅਈ ਮੇਰੇ ਪਰਮੇਸ਼ਵਰ, ਕੋਈ ਘਰਾਂ 'ਚ ਦੁਖੀ ਹੋਵੇ, ਲਾਚਾਰ ਹੋਵੇ, ਬਿਮਾਰ ਹੋਵੇ, ਇਸ ਬਿਮਾਰੀ ਦੇ ਕਾਰਨ ਬਹੁਤ ਬਿਮਾਰ ਪਰੇਸ਼ਾਨੀ ਪਾਈ ਹੋਵੇ, ਤਾਂ ਤੂੰ ਉਹਦੀ ਪਰੇਸ਼ਾਨੀ ਦੂਰ ਕਰ, ਸਭ ਦੀਆਂ ਲੋੜਾਂ ਨੂੰ ਪੂਰਾ ਕਰ, ਸਭ ਭੈਣਾਂ ਭਰਾਵਾਂ ਨੂੰ ਬਰਕਤ ਦੇ, ਸਾਰੇ ਸੇਵਕ ਲੋਕਾਂ ਨੂੰ ਬਰਕਤ ਦੇ, ਜਿੱਥੇ ਜਿੱਥੇ ਵੀ ਆਪਣੀ ਡਿਊਟੀ ਨਿਭਾ ਰਹੇ ਹੈ ਉਹਨਾਂ 'ਤੇ ਤੇਰੀ ਕਿਰਪਾ 'ਤੇ, ਕਲੀਸਿਆ 'ਤੇ, ਭੈਣਾਂ ਭਰਾਵਾਂ 'ਤੇ ਪਿਆਰ ਕਰ, ਭਾਰਤ 'ਤੇ ਕਿਰਪਾ ਕਰ, ਡਾਕਟਰਾਂ 'ਤੇ ਕਿਰਪਾ ਕਰ, ਕਿਉਂਕਿ ਉਹ ਸੇਵਾ ਕਰ ਰਹੇ ਨੇ, ਔਰ ਕਈ ਉਹ ਵੀ ਲਪੇਟ 'ਚ ਆ ਜਾਂਦੇ ਹੈ, ਕਈ ਡਾਕਟਰ ਡਰ ਰਹੇ ਨੇ, ਅੱਜ ਭੱਜ ਰਹੇ ਨੇ ਇਸ ਚੀਜ਼ ਤੋਂ, ਘਰਾਂ ਦੇ ਘਰ ਭੱਜ ਰਹੇ ਨੇ, ਇੱਕ ਦੂਜੇ ਨੂੰ ਮਿਲ ਕੇ ਖੁਸ਼ ਨਹੀਂ ਹੈ। ਸੋ ਮੇਰੀ ਪ੍ਰਾਰਥਨਾ ਹੈ, ਇਹ ਜਿਹੜੀ ਵਬਾ ਹੈ, ਇਹ ਮਹਾਂਮਾਰੀ ਹੈ, ਇਹ ਤਾਂ ਪੂਰੀਆਂ ਹੋ ਰਹੀਆਂ, ਸਾਨੂੰ ਤੇਰੇ ਅੱਗੇ ਝੁਕਣ ਦੀ ਲੋੜ ਹੈ। ਸਭ ਲੋਕ ਝੁਕ ਜਾਣ, ਆਪਣਾ ਜੀਵਨ ਤਿੰਨ ਲੈਣ, ਤੌਬਾ ਕਰਨ, ਬਪਤਿਸਮਾ ਪਾਉਣ, ਕੋਈ ਵੀ ਕਿਸੇ ਦੀ ਖਿਲਾਫ ਗੱਲਾਂ ਨਾ ਕਰਦੇ ਰਹਿਣ, ਯਿਸੂ ਮਸੀਹ ਦੇ ਨਾਂ 'ਚ ਮੰਗਦੇ, ਆਮੇਨ, ਆਮੇਨ, ਹਲੇਲੂਇਆ, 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 ਹਲੇਲੂਇਆ। ਸਭ ਨੂੰ ਜੈ ਮਸੀਹ ਕੀ, ਪਰ ਤੁਹਾਨੂੰ ਬਹੁਤ ਬਰਕਤ।